कबड्डी में अपना नाम कमाने वाला राजेंद्र सिंह जिंदा एक एक्सीडेंट का शिकार हो गया, जिसके बाद वह बेड पर चला गया। लेकिन उसने अपनी जिंदगी के जो 25 साल बिताए, वह बिताना इतना आसान नहीं था। इसी बीच उसने कैंसर जैसी भयानक बीमारी को भी मात दी। लेकिन बेड पर रहते हुए उसने ये ठाना कि वह भीख नहीं मांगेगा और कोई ऐसी गेम खेलेगा जिससे उसको पूरा मान सम्मान मिल सके। ये जो आप बेड पर लेटा हुआ व्यक्ति देख रहे हैं, ये राजेंद्र सिंह जिंदा, जो आज अपाहिज की जिंदगी व्यतीत कर रहा है। लेकिन आज उसने अपाहिज होते हुए भी पैरा ओलंपिक की 22 गेमों में एक गेम पैरा बोशिया, जिसका नेशनल टूर्नामेंट मार्च महीने में आंध्र प्रदेश में हुआ था, और उस टूर्नामेंट में करीब 100 खिलाड़ियों ने भाग लिया, जिसमें राजेंद्र ने इस गेम में चौथा स्थान हासिल किया और पंजाब का नाम रोशन किया। मोगा से भजन लाल की रिपोर्ट, लाइव भारत। सर बस कुदरत की मेहरबानी, दोस्तों की मेहरबानी, फैमिली का कोई सपोर्ट हैगी है जी, बस उन्होंने चीज़ों करके ही अज मैं थोड़े सहयोग न इंडिया टीम है जी पैरा बोशिया की जी, उन्होंने सहयोग आ मेरे नाल जी, उन्होंने इन्ना व्डा सहयोग आ सर। वाहेगुरू वाहेगुरू उन्होंने सारे परिवारों जिन्हें साढ़े कर रहे वर्क कर रहे उन्होंने सुख शांति देवे जी। ये बहुत व्डा काम कर रहे सारी दुनिया लिए कर रहे हैं जी, तुम इतों तक भी नहीं कह सकते भी इन्हों के चरण सिफारिश कर लवा मैं थोड़े आज सर। बहुत चंगे दिन भी वेखे हूँ मैं वेख रहा सर, माड़े दिन भी बहुत वेखे, बस मैं इन्ना ही कह सकता सर। सर मैं चबारे के सुता पाया सी, दो तीन मेरे ना होर मेरे चाचे के मुंडे सके, मैं नींद च तुरन की आदत सी सर, तो मैं वह उतों डिग पिया सर, पौड़िया की जगह मैं बारी बच्ची उतर गया सर, थले कंधोली सी मैं इन्ना क टुट गया, मैं हेल्दी करके मैंने DMC दाखिल नहीं करता सर। हाँ जवाब देता से कि कोई बंदा रब का रूप आया वो कहना मैं पैसे तोल दूँ, ये बंदे के बरोबर पैसे तोल दूँ भी, पर इन एडमिट करो सर। मैं सर मैं 25 साल हो गए बेड पर पे, 6 अगस्त हो जाने सॉरी, हाँ 25 साल हो जाने 6 अगस्त न, तो बस सर्वाइव मैं कर रहा सर, इतने बहुत ज़्यादा किया सर, चलो एडिया व्डिया गल् मैं थोड़े ना शेयर भी नहीं कर सकता सर, पर हूँ भी जो जो मेरा सहयोग है, मैं हीरो बनाया मेरे पेंट ने बनाया, तो मेरी इंडिया टीम ने बनाया जी, मेरी बोशिया टीम ने बनाया जी, बस इन्ना ही है जी। मैं सर इंटरनेशनल प्लेयर बनना चाहना सर, मैनू कहिंदे तैनू सपोर्ट फुल देवांगे, तो तू कोशिश कर, तां ही ग्राउंड बनाया सर, मैं ओलंपिक भी खेडना चाहना सर, मेरे जज्बा मैं मेहनत करूँगा दिन रात सर। सर परिवार मैंबर च मेरा ब्रदर आ एडमेंटर रहिंदा सर, मेरी भरजाई भी आ सर, मेरिया भैणां भी आ, साडे परौणे भी आ सर, एक सर मेरा जीजा जी इत्थे भी पहुँचे हुए, दो एक मेरे जीजा जी के जीजा जी इत्थे पहुँचे हुए जी, सारे मैंने सपोर्ट उन्होंने बच्चे गांह मैंने सपोर्ट करी जाते जी, बहुत तकड़ी सपोर्ट मिल रही है जी मैं, तो चलो वाहेगुरू की कृपा भी मैं हूँ संघर्ष लड़ रहा जी, मैं आप करूँगा आपका सारा कुछ, मैं लोगों भी करता है जी। आम जनता तो वाले की मैसेज तो मेरा मैं मेरी इन्नी औकात नहीं जी मैं कोई मैसेज दे सकता, पर मैं एक निजी मैसेज ये दे सकता आपके वालों भी, कोई भी तुम मन च कोई सोच रख लें टारगेट रख लें, जो तुम मेहनत करोगे तो कदे भी असफल नहीं होगा सफल होगा जी। ਦਵਿੰਦਰ ਸਿੰਘ ਬਰਾੜ ਹੈ ਜੀ। ਦੇਖੋ ਸਾਡਾ ਤਾਂ ਇੱਕ ਉਪਰਾਲਾ ਜੀ ਪੂਰੀ ਟੀਮ ਦਾ, ਮੈਂ ਜਿਹੜਾ ਇਹ ਬਿਸਫਿਟ ਵੱਲੋਂ ਇੰਡੀਆ ਲੈਵਲ 'ਤੇ ਜਿਹੜਾ ਕੋਰਸ ਕੀਤਾ, ਅਤੇ ਇਹੀ ਮੇਰੀ ਆਸ ਆ ਕਿ ਜਿਹੜਾ ਮੈਂ ਕੋਰਸ ਇਹ ਕੀਤਾ ਵੀ ਪੂਰੇ ਇੰਡੀਆ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਡਿਸੇਬਲ ਬੱਚਾ ਨਾ ਰਹੇ ਜਿਹੜਾ ਸਾਡੀ ਗੇਮ ਤੋਂ ਵਾਂਝਾ ਰਹਿ ਜੇ। ਸੋ ਜਿੰਨੀਆਂ ਵੀ ਮੈਂ ਇਹ ਸਿੱਖਿਆ ਲਈ ਹੈ ਕੋਚਿੰਗ ਰਾਹੀਂ, ਉਹ ਮੈਂ ਕੋਸ਼ਿਸ਼ ਕਰਾਂਗਾ ਹਰ ਲੈਵਲ 'ਤੇ ਕਿ ਜਿਹੜੇ ਮੇਰੇ ਪਲੇਅਰ ਹੈ ਉਹਨਾਂ ਨੂੰ ਆਪਾਂ ਇਸ ਪੰਜਾਬ ਤੋਂ ਲੈ ਕੇ ਜਾਂ ਪੂਰੇ ਇੰਡੀਆ 'ਚੋਂ ਲੈ ਕੇ ਇੱਕ ਵੱਡੇ ਲੈਵਲ 'ਤੇ ਇੰਟਰਨੈਸ਼ਨਲ ਲੈਵਲ 'ਤੇ ਖਿਡਾਈਏ, ਤਾਂ ਜੋ ਆਪਣੇ ਪੂਰੇ ਇੰਡੀਆ ਦਾ ਪੰਜਾਬ ਦਾ ਨਾਂ ਰੋ। ਜਿਹੜੀ ਬੋਸ਼ੀਆ ਗੇਮ ਹੈ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਵੀ ਡਾਕਟਰ ਸਾਹਿਬ ਵੀ ਦੱਸ ਚੁੱਕੇ ਆ, 2015 ਦੇ ਵਿੱਚ ਜਿਹੜੀ ਅਸੀਂ ਸ਼ੁਰੂ ਕੀਤੀ ਸੀ ਇੱਕ ਪੈਰਾਲੰਪਿਕ ਗੇਮ ਹੈ, ਪੂਰੇ 22 ਗੇਮਾਂ ਦੇ ਵਿੱਚੋਂ ਸਾਡੀ ਇੱਕ ਬੋਸ਼ੀਆ ਜਿਹੜੀ ਇੱਕ ਹਾਈ ਡਿਸੇਬਿਲਿਟੀ ਦੀ ਗੇਮ ਹੈ, ਜਿਹੜੇ ਬੱਚੇ ਵੀਲਚੇਅਰ ਬਾਉਂਡ ਹੁੰਦੇ ਆ ਜਿਨ੍ਹਾਂ ਦੇ ਕੋਈ ਸਪੈਸ਼ਲ ਸੱਟ ਲੱਗ ਜਾਂਦੀ ਉਹ ਬੱਚੇ ਜਿਹੜਾ ਇਹ ਬੋਸ਼ੀਆ ਗੇਮ ਖੇਡਦੇ ਆ, ਅਤੇ ਇਹਦੇ ਗੇਮ ਜਿਹੜੀ ਅਸੀਂ ਪਿਛਲੇ ਨੈਸ਼ਨਲ ਜਿਹੜੀ ਕਰਵਾਈ ਅਸੀਂ ਵਿਸਾਖਾਪਟਨਮ ਦੇ ਵਿੱਚ, ਉੱਥੇ ਵੀ ਜਿਹੜੇ ਪੂਰੇ ਆਪਣੇ ਪੰਜਾਬ ਦੇ ਵਿੱਚੋਂ ਅਤੇ ਪੂਰੇ ਭਾਰਤ ਦੇ ਵਿੱਚੋਂ ਪੂਰੀਆਂ ਸਟੇਟਾਂ ਦੇ ਵਿੱਚੋਂ ਬੱਚੇ ਗਏ ਸੀਗੇ, ਅਤੇ ਇਹ 4 ਕੈਟਾਗਰੀ ਵਿੱਚ ਖੇਡੀਆਂ ਜਾਂਦੀਆਂ, BC1, BC2, BC3 ਅਤੇ BC4। ਜਿਹੜੇ BC4 ਦੇ ਜਾਂ 3 ਦੇ ਬੱਚੇ ਹੁੰਦੇ, ਜਿਹੜੇ 3 ਦੇ ਆ ਉਹ ਰੈਂਪ ਸਪੈਸ਼ਲ ਰੈਂਪ ਜਿਹੜੇ ਉਹਨਾਂ ਨਾਲ ਖੇਡੀ ਜਾਂਦੀ ਹੈ, ਕਿਉਂਕਿ ਉਹਨਾਂ ਨੇ ਜਿਹੜੀ ਗਰਦਨ ਤੋਂ ਜਿਹੜੀ ਥੱਲੇ ਬਾਡੀ ਆ ਉਹ ਕੰਮ ਨਹੀਂ ਕਰਦੀ ਹੁੰਦੀ, ਉਹ ਸੋ ਰੈਂਪ ਦੁਆਰਾ ਅਤੇ ਬੋਲਾਂ ਦੁਆਰਾ ਖੇਡਦੇ ਆ। ਜਿਹੜੇ BC4 ਦੇ ਆ, ਜਿੱਦਾਂ ਤੁਸੀਂ ਆਪਾਂ ਜਿੰਦਾ ਜੀ ਦੀ ਗੱਲ ਕਰ ਲਈਏ, BC4 ਦੇ ਪਲੇਅਰ ਆ, ਇਹਨਾਂ ਨੂੰ ਅਸੀਂ ਸਪੈਸ਼ਲ ਜਿਹੜਾ ਪਹਿਲਾਂ ਟ੍ਰੇਨਿੰਗ ਦਿੰਦੇ ਹਾਂ, ਜਦੋਂ ਆਪਣੀ ਨੈਸ਼ਨਲ ਆਉਂਦੀ ਉਸ ਤੋਂ ਪਹਿਲਾਂ ਅਸੀਂ ਹਰ ਸਟੇਟ ਦੇ ਵਿੱਚ ਇੱਕ ਕੈਂਪ ਔਰਗੇਨਾਈਜ਼ ਕਰਦੇ ਹਾਂ, ਕੈਂਪ ਔਰਗੇਨਾਈਜ਼ ਕਰਕੇ ਅਸੀਂ ਪੂਰੇ ਪਲੇਅਰਾਂ ਨੂੰ
एक हफ्ते का जिहड़ा असीं इह ट्रेनिंग कैंप रखदे आ ते फिर उन्हां नूं उत्थे प्रैक्टिस कराउंदे आ ते उह पूरी जिहड़ी साडी गेम आ बॉशिया बारे उन्हां नूं असीं एक्सप्लेन च दसदे आ। ਉਹ ਪੰਜਾਬ ਦੇ ਵਿੱਚ ਤਾਂ ਹਲੇ ਤੱਕ ਕੋਈ ਇਹੋ ਜਿਹਾ ਗਰਾਊਂਡ ਨਹੀਂ ਸੀਗਾ ਅਤੇ ਅੱਜ ਸਾਨੂੰ ਮਾਣ ਨਾਲ ਅਸੀਂ ਕਹਿ ਸਕਦੇ ਹਾਂ ਜਿੰਦਾ ਜੀ ਨੇ ਸਾਨੂੰ ਜਿਹੜਾ ਫੋਨ ਕਰਕੇ ਕਾਫੀ ਦਿਨਾਂ ਤੋਂ ਵਾਰਤਾਲਾਪ ਹੋ ਰਹੀ ਸਾਡੇ ਨਾਲ ਪੂਰੀ ਟੀਮ ਨਾਲ ਵੀ ਮੈਂ ਗਰਾਊਂਡ ਖੁਦ ਬਣਾਉਣਾ ਅਤੇ ਮੈਂ ਖੁਦ ਆਪਦੇ ਜਿਹੜਾ ਇੱਥੇ ਪ੍ਰੈਕਟਿਸ ਕਰਿਆ ਕਰਨੀ ਹੈ ਤੋ ਬਹੁਤ ਜਿਹੜੀ ਮਾਣ ਵਾਲੀ ਗੱਲ ਆ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅਤੇ ਪੂਰੀ ਟੀਮ ਦੇ ਸਹਿਯੋਗ ਨਾਲ ਇੱਥੇ ਜਿਹੜਾ ਗਰਾਊਂਡ ਬਣਾਇਆ ਉਹ ਅਸੀਂ ਇਹ ਕਹਿ ਤਾਂ ਨਹੀਂ ਸਕਦੇ ਵੀ ਇੰਟਰਨੈਸ਼ਨਲ ਜਾਂ ਨੈਸ਼ਨਲ ਕੋਸ ਲੈਵਲ 'ਤੇ ਗਰਾਊਂਡ ਬਣ ਗਿਆ ਕਿਉਂਕਿ ਉਹਨੇ ਆਪਦੀ ਜਿਹੜੀ ਅਪਰੋਚ ਤੋਂ ਲੈ ਕੇ ਆਪਦੇ ਜਜ਼ਬੇ ਨੂੰ ਸਲਾਮ ਉਹਦੇ ਨੂੰ ਵੀ ਉਹ ਫਿਰ ਵੀ ਉਹਨੇ ਇੰਨਾ ਗਰਾਊਂਡ ਖੜਾ ਕਰ ਲਿਆ ਜਿਹੜਾ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਐਡਾ ਗਰਾਊਂਡ ਜਿਹੜਾ ਬੋਸ਼ੀਆ ਦਾ ਜਿਹੜਾ ਖੜਾ ਨਹੀਂ ਹੋਇਆ। ਡਾਕਟਰ ਰਮਨਦੀਪ ਸਿੰਘ, ਬੋਸ਼ੀਆ ਦੇ ਵਿੱਚ ਇੱਕ ਕਲਾਸੀਫਿਕੇਸ਼ਨ ਦੇ ਲਈ ਚਾਰ ਕੈਟਾਗਰੀ ਹੁੰਦੀਆਂ ਨੇ, BC1, BC2, BC3 ਅਤੇ BC4। ਇਹਨਾਂ ਚਾਰਾਂ ਕੈਟਾਗਰੀ ਦੇ ਵਿੱਚ ਅਲੱਗ ਅਲੱਗ ਟਾਈਪ ਦੀ ਇੱਕ ਡਿਸੇਬਿਲਿਟੀ ਹੁੰਦੀ ਹੈ, ਉਹ ਸਾਰੇ ਗੇਮਾਂ ਖੇਡਦੇ ਨੇ। ਹਾਈ ਡਿਸੇਬਿਲਿਟੀ ਜਿੱਦਾਂ ਆਪਾਂ ਕਹਿੰਦੇ ਕੁਆਡਰੀਪਲੀਜਿਕ ਜਿਹੜੇ ਬੱਚੇ ਹੁੰਦੇ ਨੇ, ਪਲੇਅਰਸ ਹੁੰਦੇ ਨੇ ਜਿਹੜੇ ਬਿਲਕੁਲ ਵੀਲਚੇਅਰ 'ਤੇ ਬਾਊਂਡ ਹੁੰਦੇ ਨੇ, ਉਹ ਇਹ ਬੋਸ਼ੀਆ ਗੇਮ ਖੇਡਦੇ ਨੇ। ਜਿੱਦਾਂ ਅਪਰ ਲੈਵਲ ਸਪਾਈਨਲ ਕੋਰਡ ਇੰਜਰੀ ਜਿਵੇਂ ਆਪਾਂ ਕਹਿ ਦਿੰਦੇ ਨੇ, ਆਮ ਤੌਰ 'ਤੇ ਰੀੜ੍ਹ ਦੀ ਹੱਡੀ ਟੁੱਟ ਗਈ, ਅਤੇ ਜਿਨ੍ਹਾਂ ਦੀ ਹਾਈ ਲੈਵਲ 'ਤੇ ਸਪਾਈਨਲ ਕੋਰਡ ਇੰਜਰੀ ਹੁੰਦੀ ਹੈ ਉਹ ਇਹ ਗੇਮ ਖੇਡਦੇ ਨੇ। CP ਜਿਹੜੇ ਬੱਚੇ ਹੁੰਦੇ ਨੇ ਉਹ ਇਹ ਗੇਮ ਖੇਡਦੇ ਨੇ। ਇਹਨਾਂ ਦੀ ਕਲਾਸੀਫਿਕੇਸ਼ਨ ਦੇ ਲਈ ਬਕਾਇਦਾ ਇੱਕ ਇੰਟਰਨੈਸ਼ਨਲ ਤੋਂ ਤਾਈਵਾਨ ਕੰਟਰੀ ਤਾਈਪਾਈ ਸਿਟੀ ਤੋਂ ਮੈਂ ਇੰਟਰਨੈਸ਼ਨਲ ਕੋਰਸ ਕੰਪਲੀਟ ਕੀਤਾ ਹੋਇਆ, ਜਿਹਦੇ ਬਿਹਾਫ 'ਤੇ ਇਹਨਾਂ ਬੱਚਿਆਂ ਦੀ ਕਲਾਸੀਫਿਕੇਸ਼ਨ, ਇਹਨਾਂ ਪਲੇਅਰ ਦੀ ਕਲਾਸੀਫਿਕੇਸ਼ਨ ਕਰਕੇ ਇਹਨਾਂ ਨੂੰ ਕੈਟਾਗਰਾਈਜ਼ ਕੀਤਾ ਜਾਂਦਾ ਹੈ ਕਿਹੜੀ ਕਿਹੜੀ ਉਹ ਕੈਟਾਗਰੀ ਦੇ ਵਿੱਚ ਖੇਡਦੇ ਨੇ। ਅਤੇ ਜਿੰਦੇ ਨੇ ਉਹ ਅੱਜ ਲੈਣਾ ਜੋ ਵਾਕਈ ਇੱਕ ਉਹ ਆਪਾਂ ਕਹਿ ਦਈਏ ਪ੍ਰੈਕਟੀਕਲ ਰੂਪ ਦੇ ਵਿੱਚ ਸਮਾਜ ਵਿੱਚ ਰੱਖੀਆਂ ਨੇ, ਬੇਹਿੰਮਤੇ ਨੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਸਾਡਾ ਛੋਟੇ ਹੁੰਦਿਆਂ ਬਹੁਤ ਵਧੀਆ ਖਿਡਾਰੀ ਰਿਹਾ ਔਰ ਕਬੱਡੀ 'ਚ ਬਹੁਤ ਮੱਲਾਂ ਮਾਰੀਆਂ, ਇੰਟਰਨੈਸ਼ਨਲ ਪੱਧਰ ਦੀ ਗੇਮ ਕੀਤੀ, ਪਰ ਪਰਮਾਤਮਾ ਦੀ ਕਰੋਪੀ ਦੇ ਕਾਰਨ ਇਹਦੀ ਗੇਮ ਅਧਵੱਟੇ ਰਹਿ ਗਈ, ਪਰ ਜਿਸ ਮੁਕਾਮ ਨੂੰ ਇਹਨੇ ਛੋਹਣਾ ਸੀ ਉਸ ਮੁਕਾਮ 'ਤੇ ਨਹੀਂ ਪਹੁੰਚ ਸਕਿਆ ਔਰ ਇਹਨੂੰ ਐਕਸੀਡੈਂਟ ਹੋਣ ਕਰਕੇ ਰੀੜ੍ਹ ਦੀ ਹੱਡੀ 'ਤੇ ਔਰ ਪੂਰੇ ਸਰੀਰ 'ਤੇ ਬਹੁਤ ਵੱਡੀ ਇੰਜਰੀਆਂ ਹੋਈਆਂ ਔਰ ਇਹ ਬੈੱਡ 'ਤੇ ਰਹਿ ਗਿਆ 25 ਸਾਲ ਬੈੱਡ 'ਤੇ ਪੈਣ 'ਤੇ। ਔਰ ਮੈਂ ਇੱਕ ਗੱਲ ਹੋਰ ਕਹਾਂਗਾ ਇਹਦੇ ਸੰਬੰਧ ਦੇ ਵਿੱਚ ਕਿ ਇਹਨੂੰ ਕਾਫੀ ਬਿਮਾਰੀਆਂ ਨੇ ਹੋਰ ਵੀ ਘੇਰਾ ਪਾਇਆ ਔਰ ਜਿਹਨੂੰ ਕੈਂਸਰ ਕਹਿਣ ਦੇ ਨਾਮ ਰਾਤ ਬਿਮਾਰੀ ਉਸਨੇ ਵੀ ਘੇਰਾ ਪਾਇਆ, ਪਰ ਇਹਨੂੰ ਡਾਕਟਰ ਨੇ ਇੱਕ ਵਾਰੀ ਸਮਾਲ ਸਰ ਡਾਕਟਰ ਨੇ ਰਿਪੋਰਟਾਂ ਦੇਖੀਆਂ, ਡਾਕਟਰ ਨੇ ਰਿਪੋਰਟ ਦੇਖ ਕੇ ਥੋੜ੍ਹਾ ਜਿਹਾ ਨਮੋਸ਼ ਹੋ ਗਿਆ ਅਤੇ ਜਿੰਦੇ ਨੇ ਇਹ ਗੱਲ ਕਹੀ ਕਿ ਡਾਕਟਰ ਸਾਹਿਬ ਮੈਨੂੰ ਪਤਾ ਕਿ ਮੈਨੂੰ ਕੈਂਸਰ ਦੀ ਬਿਮਾਰੀ ਆ ਪਰ ਮੈਂ ਇਹਦੇ ਨਾਲ ਵੀ ਲੜਾਂਗਾ ਔਰ ਇਹਨੂੰ ਜਿੱਤਾਂਗਾ। ਦੇਖੋ ਇਹ ਗੱਲ ਕਹਿ ਕੇ ਔਰ ਜਿੰਦੇ ਨੇ ਉਸ ਕੈਂਸਰ ਦੀ ਬਿਮਾਰੀ ਨੂੰ ਮਾਤ ਦਿੱਤੀ ਔਰ ਜਿੱਤ ਹਾਸਲ ਕੀਤੀ ਔਰ ਅੱਜ ਪੈਰਾਗੋਸ਼ੀਆ ਜਿਹੜੀ ਬੋਸ਼ੀਆ ਗੇਮ ਹੈ ਇਹਦੇ ਵਿੱਚ ਉਹ ਜਿਹੜਾ ਆਪਣਾ ਹੌਸਲਾ ਜਿਹੜਾ ਪਿੱਛੇ ਰਹਿ ਗਿਆ ਉਹਦਾ ਅਧਵੱਟੇ ਰਹਿ ਗਈ ਗੇਮ ਉਹਨੂੰ ਪੂਰਾ ਕਰਨ ਵਾਸਤੇ ਸਾਨੂੰ ਪਿੰਡ ਨੂੰ ਨਗਰ ਨੂੰ ਬੜਾ ਮਾਣ ਹੈ ਕਿ ਸਾਡਾ ਬੰਦਾ ਓਲੰਪਿਕ ਖੇਡੂਗਾ। ਮੈਂ ਸ਼ਮਿੰਦਰ ਸਿੰਘ ਢਿੱਲੋਂ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਅੱਜ ਦੇਖ ਰਹੇ ਹੋ ਕਿ ਆਪਾਂ ਹਰਜਿੰਦਰ ਸਿੰਘ ਇਸੇ ਤਰ੍ਹਾਂ ਦੇ ਤਕਰੀਬਨ 20 ਤੋਂ 25 ਪਲੇਅਰ ਸਾਡੇ ਨਾਲ ਪੰਜਾਬ ਦੇ ਵਿੱਚੋਂ ਜੁੜੇ ਹੋਏ ਨੇ ਜਿਹੜੇ ਡਾਕਟਰ ਸਾਹਿਬ ਨੇ ਆਲਰੇਡੀ ਕਲਾਸੀਫਾਈ ਕੀਤੇ ਹੋਏ ਨੇ। ਉਹਨਾਂ ਸਾਡਾ ਇਹੀ ਮਕਸਦ ਹੈ ਕਿ ਉਹਨਾਂ ਨੂੰ ਅਸੀਂ ਪੰਜਾਬ ਦੇ ਉੱਪਰ ਸਟੇਟ ਦੇ ਵਿੱਚ ਉਹਨਾਂ ਨੂੰ ਇੱਕ ਵਧੀਆ ਪਲੇਟਫਾਰਮ ਦਿੱਤਾ ਜਾਵੇ ਅਤੇ ਉਹ ਨੈਸ਼ਨਲ ਪੱਧਰ ਦੀਆਂ ਗੇਮਾਂ ਦੇ ਵਿੱਚ ਭਾਗ ਲੈ ਕੇ ਅਤੇ ਇਨ ਫਿਊਚਰ ਜਿਹੜਾ 2024 ਦੇ ਵਿੱਚ ਆਪਣਾ ਪੈਰਾਲੰਪਿਕਸ ਦੀਆਂ ਖੇਡਾਂ ਹੋਣੀਆਂ ਜਾਂ ਉਸ ਤੋਂ ਪਹਿਲਾਂ 2022 ਦੇ ਵਿੱਚ ਯੂਥ ਏਸ਼ੀਅਨ ਹੋਰ ਜਿਹੜੀਆਂ ਕੰਟਰੀ ਦੇ ਵਿੱਚ ਖੇਡਾਂ ਹੋਣੀਆਂ ਅਤੇ ਸਾਡੇ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਪਲੇਅਰ ਅੱਗੇ ਆਉਣ ਅਤੇ ਉਹਨਾਂ ਨੂੰ ਅਸੀਂ ਵੱਡੇ ਪਲੇਟਫਾਰਮ ਦੇ ਉੱਤੇ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਖੇਡਾਂ ਵੱਲ ਜ਼ਿਆਦਾ ਜ਼ੋਰ ਦੇਣ ਦੀ ਉਹਨਾਂ ਤੋਂ ਅਸੀਂ ਮੰਗ ਕਰ ਰਹੇ ਹਾਂ ਕਿਉਂਕਿ ਜਿਹੜਾ ਪੰਜਾਬ ਕਿਸੇ ਟਾਈਮ ਖੇਡਾਂ ਦੇ ਵਿੱਚ ਬਾਦਸ਼ਾਹ ਖਵਾਉਂਦਾ ਸੀਗਾ ਅੱਜ ਉਹ ਅਜੋਕੇ ਸਮੇਂ ਦੇ ਵਿੱਚ ਨਸ਼ਿਆਂ ਦੇ ਵਿੱਚ ਡੁੱਬਣ ਦੇ ਕਾਰਨ ਚਾਹੇ ਉਹ ਏਬਲ ਦੀਆਂ ਖੇਡਾਂ ਚਾਹੇ ਉਹ ਪੈਰਾਂ ਦੀਆਂ ਗੇਮਾਂ ਹੈਗੀਆਂ ਪੰਜਾਬ ਪਿੱਛੇ ਵੱਲ ਜਾ ਰਿਹਾ। ਚਾਹੇ ਕੋਈ ਵੀ ਸਰਕਾਰ ਹੋਵੇ ਸਰਕਾਰਾਂ ਦੀ ਬਿਲਕੁਲ ਇਸ ਵੱਲ ਨਿਗਾਹ ਅੱਜ ਬੰਦ ਹੋ ਚੁੱਕੀ ਆ। ਆਉਣ ਵਾਲੀਆਂ ਸਰਕਾਰਾਂ ਤੋਂ ਜਾਂ ਹੁਣ ਜਿਹੜੀ ਸਰਕਾਰ ਚੱਲ ਰਹੀ ਉਸੇ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਕਿਰਪਾ ਕਰਕੇ ਜੇ ਯੂਥ ਨੂੰ ਆਪਾਂ ਸਾਂਭਣਾ, ਜੇ ਯੂਥ ਨੂੰ ਫੋਰਨ ਜਾਣ ਤੋਂ ਆਪਾਂ ਸਾਂਭਣਾ ਚਾਹੁੰਦੇ ਹਾਂ ਤਾਂ ਖੇਡਾਂ ਵੱਲ ਜ਼ੋਰ ਦੇ ਕੇ ਆਪਣੇ ਪੰਜਾਬ ਦਾ ਜਿਹੜਾ ਤਕੜਾ ਇੱਕ ਨੌਜਵਾਨ ਆ, ਤਕੜੇ ਜਿਹੜੇ ਇਹ ਜੁੱਸੇ ਦੇ ਖਿਡਾਰੀ ਹੁੰਦੇ ਆ, ਉਹਨਾਂ ਨੂੰ ਅੱਗੇ ਲੈ ਕੇ ਆਉਣ ਲਈ ਜ਼ਿਆਦਾ ਤੋਂ ਜ਼ਿਆਦਾ ਖੇਡਾਂ ਵੱਲ ਧਿਆਨ ਦੇਵੇ ਸਰਕਾਰ।